पतंग उड़ाउण नूं लै के दो बच्चियां विचाले होई विवाद दे विच पुलिस दा कुटापा देखण नूं मिलिया। दरअसल झगड़ा होने तो बाद एक बच्चे दे पुलिस मुलाजम पिता ने अपनी सरकारी बेल्ट दे नाल दूजे बच्चे नूं पूरी तरह नाल कुटिया। जिवें कि असीं वेखदे हां कि पतंगबाजी दा सीजन चल रहा है, बच्चे पतंग उड़ाउण विच काफी दिलचस्पी लै रहे हन, पर कपूरथला दे कस्बा नडाला दे विच पतंगबाजी नूं लै के तकरार वेखण नूं मिली। इन्ना ही नहीं, बच्चियां दी लड़ाई उस वेले उग्र रूप धारण कर गई जदों एक बच्चे दे पुलिस मुलाजम पिता ने दूजे बच्चे नूं सरकारी बेल्ट दे नाल कुटिया। एक घटना सीसीटीवी कैमरे दे विच कैद हो गई। बसंत वाले दिन पतंग उड़ा रहा सी अपने दोस्त दे घर, उस दिन जिदन पतंग उड़ा रहा सी उसने मेरी पतंग कट दित्ती अते मैं उसकी पतंग कट दित्ती। उस नाल साडा थोड़ा झगड़ा होया ते असीं फिर दुबारा तो पतंग उड़ाना शुरू कर दिता। शाम के 6 बजे उसने मैनू कहा कि मेरे पापा ने तेरे नाल कोई गल, उसने किन्ने की नाम उहदा, उस मनमीत, ते उसने मैनू कहा कि मेरे पापा ने तेरे नाल कोई गल करनी है ते गल सुनना है। मैं उसके कहने उत्ते कल्ला उसके पापा की गल सुन चल गया। जो तो मैं उत्थे आया, वह गड्डी चो बाहर निकले यूनिफॉर्म च, जगह उत्थे ठेके दे बाहर ढिलवां रोड ते ठेके तो ठेके बाहर जो तो मैं उत्थे आया ते वह गड्डी अपने च निकले, उन्हें यूनिफॉर्म पाई हुई सी। तो उन्होंने आंदिया पूछा अपने बेटे को तेनों किन्ने कुटिया, तो उन्होंने जो उन्हें बेटे ने दसता मेरा नाम दसाया, तो उन्होंने आंदिया पहला मेरे चपेड़ा मारिया फिर मेरे सिर उत्ते मुक्के मारे। तो जो बाद चौथे मैं क्या मेरी अंकल जी गल तो सुनो, 2 मिनट सॉरी सॉरी मैं कहता रहा, उन्होंने मेरी गल नहीं सुनी, तो अपना पिस्टल कढ़ के इतने रखिया, तीन तू भजन की कोशिश की तो तेन मैं मार दूंगा बाहर, इतने रखा मेरे। उन्होंने फिर मेरे लगातार बेल्टा मारते रहे, आ देखो मेरे इतने निशान हले भी है, मेरे इतने सारे पास निशान उत्थे। हम पुलिस मुलाजम करके कोई भी बेच नहीं आया उन्होंने, क्योंकि अच्च गन फड़ी हुई सी, तो मैंने किसी ने उसे छुड़ाया नहीं, फिर मैं मसा ही उतो जान बचा के अपनी निकलिया। परिवार पुलिस ते अपने मुलाजम नु बचाउण दा दोष लगा रहा है, जदों कि उक्त पुलिस मुलाजम अपने उपर हमले करके वर्दी फाड़न दी गल कह रहा है। हां जी सर, जिहड़े इल्जाम लगे आ बिल्कुल बेबुनियाद आ ते झूठे आ। ਤੇ ਉਹਨਾਂ ਵੱਲੋਂ ਕਿਹਾ ਗਿਆ ਵੀ ਤੁਹਾਡੇ ਬੱਚੇ ਨੇ ਪਹਿਲਾਂ ਉਹਨਾਂ ਦੀ ਕੁੱਟਮਾਰ ਕੀਤੀ? ਨਹੀਂ ਸਰ, ਇਹੋ ਜਿਹਾ ਕੋਈ ਵੀ ਨਹੀਂਗਾ। ਸਾਡਾ ਬੱਚਾ 15 ਸਾਲ ਦਾ, ਉਹਨਾਂ ਦਾ ਬੱਚਾ 17 ਸਾਲ ਦਾ ਸਰ। 15 ਸਾਲ ਦਾ ਬੱਚਾ 17 ਸਾਲ ਦੇ ਬੱਚੇ ਨੂੰ ਕਿਵੇਂ ਕੁੱਟਮਾਰ ਕਰ ਸਕਦਾ ਸਰ, ਤੁਸੀਂ ਆਪ ਖੁਦ ਦੇਖ ਸਕਦੇ ਹੋ। ਅਤੇ ਉਹਨਾਂ ਵੱਲੋਂ ਕਿਹਾ ਗਿਆ ਵੀ ਪਹਿਲਾਂ ਉਹਦੇ ਪਿਤਾ ਨੇ ਸੁਲਾਹ ਕਰਨ ਦੇ ਬਹਾਨੇ ਸੱਦਿਆ ਅਤੇ ਫਿਰ ਉਸਦੀ ਕੁੱਟਮਾਰ ਕੀਤੀ? ਨਹੀਂ ਸਰ, ਇਹੋ ਜਿਹਾ ਕੋਈ ਨਹੀਂ, ਮੈਂ ਕਿਸੇ ਨੂੰ ਕਿਤੇ ਨਹੀਂ ਸੱਦਿਆ। ਮੇਰੀ ਕਾਲ ਡਿਟੇਲ ਕਢਾ ਸਕਦੇ ਹਾਂ, ਉਹਨਾਂ ਨੇ ਕਿਹਾ ਕਿ ਫੋਨ 'ਤੇ ਬੁਲਾਇਆ, ਮੇਰੇ ਫੋਨ ਦੀ ਕਾਲ ਡਿਟੇਲ ਕਢਾ ਸਕਦੇ ਹੋ, ਠੀਕ ਆ। ਔਰ ਮੈਂ ਤਾਂ ਡਿਊਟੀ ਤੋਂ ਆ ਰਿਹਾ ਸੀਗਾ ਸਰ, ਡਿਊਟੀ ਤੋਂ ਆ ਰਿਹਾ ਸੀਗਾ, ਅਤੇ ਇਹ ਬੱਚਾ ਮੇਰਾ ਜਿਹੜਾ ਉੱਥੇ ਬੈਠਾ ਰੋ ਰਿਹਾ ਸੀਗਾ, ਠੀਕ ਹੈ ਜੀ, ਬਾਹਰ ਫਿਰਨੀ ਅਤੇ ਜਿਹੜੀ ਪਿੰਡ ਦੀ ਬਾਹਰਲੀ ਫਿਰਨੀ ਹੈ ਉੱਥੇ ਬੈਠਾ ਰੋ ਰਿਹਾ ਸੀ। ਮੈਂ ਇਹਨੂੰ ਦੇਖ ਕੇ ਮੈਂ ਇਹਨੂੰ ਪੁੱਛਿਆ ਮੈਂ ਕੀ ਗੱਲ ਹੋਈ ਹੈ, ਇਹ ਕਹਿੰਦਾ ਮੈਨੂੰ ਮੁੰਡਿਆਂ ਨੇ ਕੁੱਟਿਆ ਜੀ, ਅਤੇ ਮੈਂ ਇਹਨੂੰ ਪੁੱਛਿਆ ਮੈਂ ਕਿਹਾ ਮੁੰਡੇ ਕਿੱਥੇ ਆ, ਉਹ ਕਹਿੰਦਾ ਕਹਿੰਦੇ ਕਿ ਉਹ ਚਲੇ ਗਏ ਆ, ਚਲੇ ਗਏ ਆ। ਅਤੇ ਮੈਂ ਇਹਨੂੰ ਆਖਿਆ ਮੈਂ ਕਿਹਾ ਚਲੋ ਮੈਂ ਆਪਣੀ ਗੱਡੀ 'ਚ ਬਿਠਾ ਕੇ ਇਹਨੂੰ ਲੈ ਕੇ ਵਾਪਸ ਘਰ ਆਉਣ ਲੱਗਾ, ਅਤੇ ਇੰਨੇ ਨੂੰ 2 ਮੋਟਰਸਾਈਕਲਾਂ 'ਤੇ 5 ਜਣੇ ਆਏ ਜੀ, ਉਹਨਾਂ ਨੇ ਮੇਰੀ ਗੱਡੀ ਅੱਗੇ ਲਿਆ ਕੇ ਮੋਟਰਸਾਈਕਲ ਖੜ੍ਹੇ ਕਰਤੇ। ਔਰ ਜਦੋਂ ਮੈਂ ਉਹਨਾਂ ਨੂੰ ਉਤਰ ਕੇ ਪੁੱਛਣ ਦੀ ਕੋਸ਼ਿਸ਼ ਕਰਨ ਲੱਗਾ ਕਿ ਹਾਂ ਕੀ ਗੱਲ ਹੋਈ ਆ, ਅਤੇ ਜੋ ਅਨੁਰਾਗ ਅਰੋੜਾ ਆਈ ਪੁੱਤਰ ਰਮੇਸ਼ ਕੁਮਾਰ, ਉਹਨੇ ਮੇਰੇ ਗਲੇ 'ਚ ਹੱਥ ਪਾ ਲਿਆ ਜੀ, ਗਲੇ 'ਚ ਹੱਥ ਪਾਇਆ ਔਰ ਮੇਰੀ ਵਰਦੀ ਵੀ ਫਾੜੀ ਔਰ ਇੱਕ ਬਟਨ ਵੀ ਟੁੱਟਾ ਮੇਰੀ ਵਰਦੀ ਦਾ। ਹਾਂਜੀ, ਫਿਰ ਔਰ ਫਿਰ ਉੱਥੇ ਜੋ ਵੀ ਮਤਲਬ ਮੈਂ ਆਪਣੇ ਸੈਲਫ ਡਿਫੈਂਸ ਵਾਸਤੇ ਜੋ ਵੀ ਕੀਤਾ, ਮੈਂ ਇਕੱਲਾ ਸੀਗਾ, ਉਹ 5 ਜਣੇ ਸੀਗੇ ਜੀ। ਉਹਨਾਂ ਦਾ ਇਲਜ਼ਾਮ ਹੈ ਕਿ ਤੁਸੀਂ ਪਿਸਤੌਲ ਤਾਣਿਆ? ਨਹੀਂ ਸਰ, ਇਹੋ ਜਿਹੀ ਕੋਈ ਗੱਲ ਨਹੀਂ, ਮੇਰੇ ਕੋਈ ਵੀ ਹਥਿਆਰ ਨਹੀਂ ਹੈ, ਮੇਰੇ ਮਹਿਕਮੇ ਵੱਲੋਂ ਪਤਾ ਕਰ ਸਕਦੇ ਹੋ, ਮੈਨੂੰ ਕੋਈ ਹਥਿਆਰ ਨਹੀਂ ਇਸ਼ੂ ਨਹੀਂ ਹੋਇਆ ਹੈਗਾ, ਠੀਕ ਹੈ, ਨਾ ਮੇਰੇ ਕੋਲ ਪਰਸਨਲ ਆਪਣਾ ਰਿਵਾਲਵਰ ਜਾਂ ਪਿਸਟਲ ਹੈਗਾ। ਕਾਰਵਾਈ ਸਰ, ਜੋ ਮੇਰੇ ਮਤਲਬ ਮੇਰੀ ਵਰਦੀ ਫਾੜੀ ਆ, ਮੇਰੀ ਗੱਡੀ ਰੋਕੀ, ਇਹਨਾਂ ਨੇ 2 ਮੋਟਰਸਾਈਕਲ ਲਿਆ ਕੇ ਅੱਗੇ ਲਾ ਕੇ, ਮੈਂ ਵੀ ਮਤਲਬ ਇਹ ਚਾਹੁੰਦਾ ਪ੍ਰਸ਼ਾਸਨ ਤੋਂ ਕਿ ਮੇਰੀ ਵੀ ਕੋਈ ਬਣਦੀ ਕਾਰਵਾਈ ਕੀਤੀ ਜਾਵੇ ਇਹਨਾਂ ਖਿਲਾਫ। ਦੂਜੇ ਪਾਸੇ ਜਾਂਚ ਕਰ ਰਹੇ ਪੁਲਿਸ ਅਧਿਕਾਰੀ ਰਘਵੀਰ ਸਿੰਘ ਨੇ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਇਹ ਸਾਡੇ ਕੋਲ 29/1 ਨੂੰ ਇੱਕ MLR ਆਈ ਸੀ ਡਾਕਟਰ ਭਲੱਤ ਵੱਲੋਂ, ਵੀ ਇੱਕ ਬੱਚਾ ਅਨੁਰਾਗ ਅਰੋੜਾ ਸਨ ਆਫ ਰਮੇਸ਼ ਕੁਮਾਰ ਵਾਸੀ ਨਡਾਲਾ, ਜਿਹੜਾ ਹਸਪਤਾਲ ਦਾਖਲ ਹੋਇਆ ਸੱਟ ਲੱਗਣ ਦੀ ਵਜ੍ਹਾ ਨਾਲ, ਜਿਹੜੇ ਸਾਡਾ ਹੌਲਦਾਰ ਹਰਜਿੰਦਰ ਸਿੰਘ ਉੱਥੇ ਜਾ ਕੇ ਬਿਆਨ ਲਿਆਇਆ, ਇਹਦੇ ਜਿਹੜੇ ਬਿਆਨਾਂ ਤੋਂ ਜਿਹੜਾ ਜੁਰਮ ਬਣਦਾ ਸੀ ਉਹਦੇ ਮੁਤਾਬਕ ਅਸੀਂ ਕਾਰਵਾਈ ਕਰਤੀ ਆ। ਬਾਕੀ ਜਿਹੜਾ ਇਹਨਾਂ ਨੇ ਉਸਨੇ ਦੱਸਿਆ ਹੈਗਾ ਵੀ ਜਿਹੜਾ ਇਹਨੇ ਬਾਤੀ ਪਾ ਕੇ ਆਪਣੀ ਬੇਲਟ ਨਾਲ ਇਹਨੂੰ ਅਨੁਰਾਗ ਅਰੋੜਾ ਦੇ ਕੁੱਟਮਾਰ ਕੀਤੀ ਆ, ਉਹਦਾ ਅਸੀਂ ਇਹਦੇ
ਖਿਲਾਫ ਮਹਿਕਮੇ ਨੂੰ ਵੱਖਰੀ ਚਿੱਠੀ ਬਣਾ ਕੇ ਇਹਦੇ ਖਿਲਾਫ ਵਿਭਾਗੀ ਕਾਰਵਾਈ ਸੰਬੰਧੀ ਭੇਜਤੀ ਆ, ਜੋ ਕਾਰਵਾਈ ਤੋਂ ਬਾਅਦ ਅਫਸਰ ਐਕਸ਼ਨ ਲੈਣਗੇ ਜੋ ਵੀ ਕਰਨਾ। ਉਹਨਾਂ ਦਿੱਤਾ ਸੀ ਸਾਡੇ ਬੱਚਿਆਂ ਦਾ ਝਗੜਾ ਹੋਇਆ ਅਤੇ ਬੱਚਾ ਮੇਰੇ ਗਲ ਪਿਆ, ਪਰ ਇਹਨੇ ਫਿਰ ਵੀ ਆਪ ਇਹਨੇ ਡਿਸੀਜਨ ਲੈ ਲਿਆ, ਆਪ ਬੱਚੇ ਦੀ ਆਪ ਹੀ ਕੁੱਟਮਾਰ ਕਰਤੀ। ਇਸ ਕਰਕੇ ਇਹਦੀ ਗਲਤੀ ਹੈ ਵੀ ਇਹਨਾਂ ਨੂੰ ਪਹਿਲਾਂ ਨਹੀਂ ਚਾਹੀਦਾ ਸੀਗਾ ਸਾਡੇ ਕੋਲ ਆ ਜਾਂਦਾ, ਬੱਚੇ ਨੂੰ ਨਹੀਂ ਕੁੱਟਣਾ ਚਾਹੀਦਾ ਸੀ। ਉਹਨੂੰ 17 ਸਾਲ ਦੀ ਦਾ ਬੱਚਾ ਹੋਵੇ ਜੋ ਬੇਟੇ ਨਾਲ ਲੜਿਆ ਸੀਗਾ। ਬੱਚਿਆਂ ਦੇ ਝਗੜੇ ਵਿੱਚ ਹਥਿਆਰਾਂ ਦੀ ਵਰਤੋਂ ਕਰਨ ਦੇ ਦੋਸ਼ ਸਾਬਤ ਕਰਦੇ ਹਨ ਕਿ ਜੇ ਇਹ ਦੋਸ਼ ਸੱਚ ਹੈ ਤਾਂ ਕਿਤੇ ਨਾ ਕਿਤੇ ਵਰਦੀ ਦਾ ਗਰੂਰ ਕਈ ਵਾਰ ਸਮਾਜਿਕ ਤਾਣੇ ਬਾਣੇ ਤੇ ਭਾਰੀ ਸਾਬਤ ਹੁੰਦਾ ਹੈ। ਬਿਊਰੋ ਰਿਪੋਰਟ, ਅਜੀਤ ਵੈਬ ਟੀਵੀ। ਵਧੇਰੇ ਖਬਰਾਂ ਦੇ ਲਈ ਤੁਸੀਂ ਬਣੇ ਰਹੋ ਅਜੀਤ ਵੈਬ ਟੀਵੀ ਦੇ ਨਾਲ।